ਵਾਹਿਗੁਰੂ ਜੀ ਸਾਧ ਸੰਗਤ ਜੀ ਬੇਨਤੀ ਹੈ ਸਾਰੀਆਂ ਸੰਗਤ ਅੱਗੇ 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 ਹੋ ਜਾਓ ਤਾਂ ਕਿ ਸਾਰੀ ਸੰਗਤ ਬੈਠ ਸਕੇ ਉੱਪਰ ਵੀ ਜਗ੍ਹਾ ਹੈ ਬੇਨਤੀ ਪ੍ਰਵਾਨ ਕਰੋ ਜੀ ਤਾਂ ਕਿ ਬੜੇ ਹੀ ਪਿਆਰ ਅਤੇ ਸ਼ਰਧਾ ਨਾਲ ਆਪਾਂ ਕੀਰਤਨ ਸਰਵਨ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
ترجمة
اشتركوا
ਕਥਨ ਨਹੀਂ ਕੀਤਾ ਜਾ ਸਕਦਾ ਬੇਅੰਤਤਾ ਦਾ ਮਾਲਕ ਹੈ ਬੇਅੰਤ ਗੁਣਾਂ ਦਾ ਮਾਲਕ ਹੈ ਅਨੇਕਾਂ ਨਾਮ ਨੇ ਉਹਦੇ ਜਿਹਦਾ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਅੰਦਰ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਬਾਣੀ ਨੂੰ ਗੁਰੂ ਕਰਕੇ ਪੂਜਣ ਵਾਲਿਆਂ ਨੇ ਬਾਣੀ ਨੂੰ ਗੁਰੂ ਰੂਪ ਜਾਣਨ ਵਾਲਿਆਂ ਨੇ ਇਹ ਇੱਕ ਪੂਰਨੇ ਪਾ ਦਿੱਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਬਾਣੀ ਜੇ ਗੁਰੂ ਰੂਪ ਹੈ ਤਾਂ ਨਿਰੰਕਾਰ ਪਰਮਾਤਮਾ ਦੇ ਅਨੇਕਾਂ ਨਾਮ ਨੇ ਆਉਂਦਿਆਂ ਇਹ ਸ਼ਬਦ ਦਾ ਹੁਕਮ ਹੋਇਆ ਕਿ ਇਹ ਸ਼ਬਦ ਲਾਇਆ ਜਾਏ ਇਹ ਸ਼ਬਦ ਦਾ ਤੱਤ ਇਸ ਸ਼ਬਦ ਦਾ ਭਾਵ ਬੜਾ ਗਹਿਰਾ ਗਰੀਬ ਨਵਾਜ ਪਾਤਸ਼ਾਹ ਮਿਹਰ ਕਰਨ ਆਵਾਜ਼ ਜਰਾ ਠੀਕ ਕਰੋ ਇਕਦਮ ਬੰਦ ਹੈ ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਆਵਾਜ਼ ਭਾਵੇਂ ਘੱਟ ਰੱਖੋ ਥੋੜ੍ਹੀ ਪਰ ਇਕਦਮ ਮਿਡਲ ਜੇ ਦੇ ਵਿੱਚ ਰੱਖੋ ਨਾ ਬਹੁਤਾ ਰੌਲਾ ਪਵੇ ਅਤੇ ਨਾ ਜ਼ੋਰ ਲੱਗੇ ਇਹ ਨਾ ਹੋਵੇ ਕਿ ਸਾਨੂੰ ਜ਼ਿਆਦਾ ਜ਼ੋਰ ਲਾਉਣਾ ਪਵੇ ਜੇ ਐਡੇ ਐਡੇ ਵੱਡੇ
سپیکر لگے نے کیونکہ سنگت بہت آتا ہے نا اسی تے زور لا ہی رہے ہیں ویسی گل نہیں آپ دے اندر سنن دی سمرتھا اپاں بیٹھے ہیں اج سنن واسطے بیٹھے ہیں سنا گے تد سنن واسطے بڑی ہمت چاہی دی ہے بانی سنن واسطے ساڈے کان تے ساڈا سر جڑا پہنچ جاندا ہے معاف کرنا میری گل نو پھر کہنے بڑی اونچی آواز ہے جدوں پھر پارٹیاں تے ڈی جے لگے ہوندے نچنے ہیں اودوں تے اونچی آواز نہیں لگدی اودوں نہیں اونچی آواز لگدی اودوں تے کہنے ہور اونچی کر جنی ہو سکدی ہور اونچی کر کیونکہ اسی نچنا بھوتاں دی طرح نچنا بھنگڑے پانے نے تے جدوں بانی دے اندر کیرتن سنن دی گل آونی ہے تے کہندے نے آواز کٹ کر دو ایک دم بانی تاکہ ساڈے کناں چ نہ پے ایہو جا ساڈا سبھاؤ ایتھے بانی سنن آئے ہاں کہ آؤ سچے پاتشاہ مہاراج غریب نواز میرا کرم مینوں کوئی اپنے آپ دے مان نہیں گرو گرنتھ صاحب مہاراج تے مان ہے آواز بند بھی کر دیو گے تاں میں گاندے رہنا کیونکہ ستگر نے غریب نواز نے آپ طاقت بخشی اندر بانی دی اتے بانے دی آؤ ذرا سمادھی لا کے اے جتنا آپاں سماگم کر رہے ہیں بڑا سچجا سماگم ہے سب جگہ آواز جا رہی ہے پوری جگہ تے کتے جگہ کوئی ایہو جی گل نہ ہوئے کہ اپنی کوئی غلطی کوئی پکڑ لوے نہ نہ اپاں تے گرو کے سکھاں تے گرو اگے نمسکار کرن آئے ہاں او دا دن منان آئے ہاں تے او دا احسان نہیں کرنا اس کر کے بانی سنو آؤ گرو گرنتھ صاحب مہاراج ستگرو جی دا انگ کھولیے 1037 انگ مارو محلہ پنجواں تن گرو ارجن دیو مہاراج سچے پاتشاہ بولن لگے نے انہاں نے ایک ایک نام دی اپما کرنی ہے جنے نام پرماتما دے دنیا نے رکھے اپنے آپ دے وچ او پورے نے سارے نام اپنے آپ وچ پورے نے تن گرو ارجن دیو مہاراج سچے پاتشاہ نے اے فرمان کیتا جے تو پورا ہے اے پرماتما پورے دا کیا سب کچھ پورا جاپ صاحب پڑھنے ہیں جاپ صاحب دیاں 199 پوڑیاں 199 تے کلگی تر پاتشاہ نے 735 اکھراں نال نرنکار پرماتما دی اپما کیتی 199 پوڑیاں دے اندر 735 وار نا او دے لئے نے الگ الگ قسم دے نا ستگر نے کہے آؤ تن گرو نانک صاحب بھی کچھ ایوں فرمان کرن لگے نے آؤ سرون کریے نام انیکا روپ انتا تیرے نام انیکا روپ انتا کہن نہ جائے تیرے گن کہتے کہن نہ جائے تیرے گن کہتے تیرے گن کہتے ایک مورت انیک درشن تین روپ انیک بلہار جانا تن گرو نانک دیو مہاراج بسنت راگ وچ
جتنے تیرے نام نے مینوں چنگے لگ دے میں تیرے ناماں چوں بلہار جانا کہ اپاں نوں نہ چنگے لگ دے اپاں نوں چنگا لگ دا اللہ اپاں نوں چنگا لگ دا رام اپاں نوں ہری چنگا لگ دا دنیا دے دھرماں دے نام جے تا اپاں نوں چنگے لگ دے نے تے پھر تے گرو گت دے اوپر گرو راہ تے ہاں اے جے اپاں نوں چنگے نہیں لگ دے پھر اپاں گرو کے سکھ وی نہیں گرو نوں تے چنگے لگ دے نے اپاں نوں نہیں چنگے لگ دے پھر ایکاں دا جیون ہویا کہ ایکاں دی مہانتا ہوئی گرو تے بڑے بڑے دل والا وشال ہردے والا تے سکھ بڑا سنگڑے ہردے والا کہندا میں دوجا نام ہی نہیں سننا سچے پادشاہ مہاراج ਤਨ ਗੁਰੂ ਅਰਜਨ ਦੇਵ ਮਹਾਰਾਜ ਗਰੀਬ ਨਵਾਜ ਨੇ ਚੌਂਕੜੀ ਮਾਰੀ ਤੇ ਕੁਝ ਲਿਖਣ ਲੱਗੇ ਆਓ ਹੁਣ ਸ਼ਰਵਣ ਕਰੀਏ ਜਰਾ ਧਿਆਨ ਦੇ ਨਾਲ ਮਾਰੂ ਮਹੱਲਾ ਪੰਜਵਾਂ ਫਰਮਾਨ ਕਰਦੇ ਆ ਕਹਿ ਰਹੇ ਨੇ ਤੇਰੇ ਨਾਮ ਅਨੇਕਾਂ ਰੂਪ ਅਨੰਤ ਅਚੁੱਤ ਪਾਰ ਪਰਮ ਪਰਮੇਸ਼ਰ ਅੰਤਰ ਜਾਨੇ مدسودن ہے تو دامودر ہے تو رکھی کیش ہے تو گووردن ہے سچے پاچھا تن گرو ارجن دے مہاراج نے انیکا نام سن دے چلے جاؤ انیکا نام سب گر نے کہہ دیتے ایک تک ہو کے سمدھی لا کے تو اچت ہے پار برم پرمیشر انتر جامی تیرا نام تو مدسودن ہے پیارا ہے دامودر ہے مایا دے پرپاو تو پرے ہیں سچے پادشاہ مہاراج ਧੰਨ ਗੁਰੂ ਅਰਜਨ ਦੇਵ ਮਹਾਰਾਜ ਫਰਮਾਨ ਕਰਦੇ ਕਹਿ ਰਹੇ ਨੇ ਕਰਨੀ ਧਰ ਇਸ ਨਰ ਸਿੰਘ ਨਾਰਾਇਣ ਕਰਨੀ ਧਰ ਇਸ ਨਰ ਸਿੰਘ ਨਾਰਾਇਣ ਤਾਰਾ ਅਕਰੇ ਕਿਤਮ ਪਰਹਾਨ ਪਾਵਨ ਰੂਪ ਕੀਆ ਤੁਧ ਕਰਦੇ ਤੁਧ ਹੀ ਸਿੱਧੀ ਹੈ ਸੰਗ ਸਭ ਹੀ ਸਿੱਧੀ ਸ਼੍ਰੀ ਰਾਮ ਚੰਦ ਜੀ ਸਰੂਪ ਨਰੇਖਾ ਸ਼੍ਰੀ ਰਾਮ ਚੰਦ ਜੀ ਸਰੂਪ ਨਰੇਖਾ ਬਨਵਾਲੀ ਚੱਕਰ ਪਾਨ ਦਰਸ਼ਨ ਬਨਵਾਲੀ ਚੱਕਰ ਪਾਨ ਦਰਸ਼ਨ ਸਹਿਸ ਮੁਰਤ ਨਿਤਰ ਹੈ ਸਹਸਾ ਤਕ ਦਾਤਾ ਸਭ ਹੈ ਮੰਗਲ ਸਭ ਹੈ ਭਗਤ ਬਚਨ ਅਨਾਥ ਨਾਥ ਭਗਤ ਬਚਨ ਅਨਾਥ ਨਾਥ ਗੋਪੀ ਨਾਥ ਸਗਲ ਹੈ ਨਾਥ ਵਾਸਦੇ
ਕਹਤੇ ਵਰਨ ਨਸ਼ਾ ਕੋ ਭੁਲ ਚੰਗਾ ਕਮਲਾ ਕੰਤੂ مالك نرنکار پرماتما بن مالا ببھوکھن کمل میں تیریاں اکھاں بڑیاں سونیاں دیکھو صفت تن گرو ارجن صاحب کر دے بن مالا جگت مالك ببھوکھن بڑا سونا ہے بڑے سونے ہار شنگار کر دے بن مالا ببھوکھن کمل نین سندر کنڈل مکٹ بین تیرے کنا دے اندر سونے کنڈل تیرے کنڈل آلے وال سیس دے اوپر مکٹ تے مکٹ دے وچ لائے ہوئے ترہ ترہ دے آپ جی نے بادشاہی دے نشان تن گرو ارجن دے مہاراج سچے پاتشاہ نے رب دے دیدار کیتے تے جدو رب دے دیدار کیتے اس روپ دے اندر آپ جی نے نرنکار نو ویکھیا آپاں نو بھی کوئی کہے وی نرنکار ویکھیا تن گرو ارجن دے مہاراج نو کہن لگے سچے پاتشاہ رب دے درشن کرنے ہون تقریب نواج کہن دے رب کتے ہور نہیں یہی رب ہے واہ واہ بانی نرنکار ہے تس جیوڑ عور نہ کوئے بانی نرنکار ہے ہور نرنکار کوئی نہیں نرنکار سنسار دے اندر اے روپ تارن کر کے آیا تن گرو ارجن دے مارا سچے پاشا ہون شنگار رس پر دینے شب دے اندر شنگار شنگار کے تن گرو اکال پرکھ مہاراج دی اپما پہ کر دینے سنکھتے دوجہ پاسے کمان ایتا مطلب رب سنگیت نال بھی پیار کردہ راگ نال بھی پیار کردہ تے شستر نال بھی پیار کردہ پرماتما دے کول دو شکتیاں نے کہندے ایک ہاتھ وچ سنکھ ہے دوجہ ہاتھ وچ چکر ہے گدا ہاتھ وچ پکڑی ہے تنوشبان موڑے دے اوپر ہیں کہ لگے جدو کانشی دے اندر کچھ مورتیاں بنائیاں گئیاں گوسوامی تلسی داس نو بلایا کہ ہندو ترم دا بڑا ماننی آدرنی انسان ہویا بہت بڑا لکھاری ہویا سنت کر کے پوجیا گیا گوسوامی تلسی داس اس نو بلایا تے اس نو بلا کے کہن لگے ویکھو کرشن دی پرتبا رام دی مورتی اپنائی ہے اسی جرا دھیان دیو جے دھیان اکھڑے نا تے ایک کرشن بھگوان دی مورت ویکھ کے گوسوامی تلسی داس رام دی مورت ویکھ کے کرشن دی مورت ویکھ کے تے اگوں کہن لگا کہندا برہمن جی مہاراج اے کرشن نہیں ہے اے کرشن نہیں ہے نہ اے رام ہے کہن لگے بھی رام بھی نہیں کرشن نہیں کہندے اے دونوں مورتیاں سمپورن نے تسی کیویں کہندے ہو
ਕਹਿਣ ਲੱਗੇ ਜਿਹੜੇ ਕ੍ਰਿਸ਼ਨ ਨੂੰ ਮੈਂ ਵੇਖਿਆ ਉਹ ਕ੍ਰਿਸ਼ਨ ਮੈਨੂੰ ਨਜ਼ਰ ਨਹੀਂ ਆ ਰਿਹਾ ਜਿਹੜਾ ਕ੍ਰਿਸ਼ਨ ਮੈਂ ਵੇਖਿਆ ਗੋਸਵਾਮੀ ਤੁਲਸੀਦਾਸ ਕਹਿਣ ਲੱਗਾ ਜਿਹੜਾ ਕ੍ਰਿਸ਼ਨ ਮੈਂ ਵੇਖਿਆ ਉਹ ਕ੍ਰਿਸ਼ਨ ਮੈਨੂੰ ਨਜ਼ਰ ਨਹੀਂ ਆਉਂਦਾ ਕਹਿਣ ਲੱਗੇ ਕਿਵੇਂ ਕਹਿਣ ਲੱਗੇ ਠੀਕ ਹੈ ਤੂੰ ਉਹਦੀ ਧੌਣ ਡਿੰਗੀ ਬਣਾ ਦਿੱਤੀ ਜੂੜਾ ਬਣਾਇਆ ਜੂੜੇ ਦੇ ਅੰਦਰ ਮੋਰ ਦਾ ਖੰਭ ਵੀ ਲਾ ਦਿੱਤਾ ਲੱਕ ਟੇਢੀ ਕਰ ਦਿੱਤੀ ਬੰਸਰੀ ਹੱਥ ਵਿੱਚ ਪਕੜਾ ਦਿੱਤੀ ਗਲ ਦੇ ਨਾਲ ਧੋਤੀ ਵੀ ਲਾ ਦਿੱਤੀ ਲੱਤ ਦੇ ਉੱਪਰ ਲੱਤ ਲਾ ਕੇ ਖੜਾ ਹੋਇਆ ਵੀ ਕਰ ਦਿੱਤਾ ਕਹਿਣ ਲੱਗੇ ਰੂਪ ਤਾਂ ਉਹਦਾ ਨਜ਼ਰ ਆਉਣ ਲੱਗਾ ਪਰ ਕਹਿੰਦੇ ਇੱਕ ਚੀਜ਼ ਕ੍ਰਿਸ਼ਨ ਦੇ ਕੋਲ ਹੋਰ ਵੀ ਸੀ ਉਹ ਤੁਸੀਂ ਇੱਥੇ ਵਿਖਾਈ ਨਹੀਂ ਹੋਰ ਉਹ ਨਹੀਂ ਵਿਖਾਈ ਤੁਸੀਂ ਇਸ ਕਰਕੇ ਇਹ ਮੂਰਤੀ ਅਧੂਰੀ ਹੈ ਜਿੰਨਾ ਚਿਰ ਇਹ ਮੂਰਤੀ ਪੂਰੀ ਨਹੀਂ ਹੋਏਗੀ ਮੈਂ ਮੱਥਾ ਨਹੀਂ ਟੇਕਾਂਗਾ ਗੋਸਵਾਮੀ ਤੁਲਸੀਦਾਸ ਕਹਿੰਦੇ ਜਿੰਨਾ ਚਿਰ ਮੂਰਤੀ ਪੂਰੀ ਨਹੀਂ ਹੋਏਗੀ ਮੈਂ ਮੱਥਾ ਨਹੀਂ ਟੇਕਾਂਗਾ ਕਹਿਣ ਲੱਗੇ ਮੂਰਤੀ ਪੂਰੀ ਕਿਵੇਂ ਹੋਵੇ ਤੇ ਗੋਸਵਾਮੀ ਤੁਲਸੀਦਾਸ ਨੇ ਬੜੀ ਕਮਾਲ ਦੀ ਗੱਲ ਲਿਖੀ ਕਹਿੰਦੇ ਕਰ ਮੁਰਲੀ ਕੱਟ ਕਾਸ਼ਨੀ ਤੇਰੇ ਹੱਥ ਵਿੱਚ ਮੁਰਲੀ ਵੀ ਹੈ ਕ੍ਰਿਸ਼ਨ ਤੇਰੇ ਹੱਥ ਵਿੱਚ ਮੁਰਲੀ ਹੈ ਕਰ ਮੁਰਲੀ ਕੱਟ ਕਾਸ਼ਨੀ ਭਲੇ ਬਣੇ ਹੋ ਨਾਥ ਹੇ ਨਾਥ ਤੂੰ ਭਲਾ ਲੱਗਦਾ ਪਿਆ ਬੜਾ ਸੋਹਣਾ ਲੱਗ ਰਿਹਾ ਕਰ ਮੁਰਲੀ ਕੱਟ ਕਾਸ਼ਨੀ ਭਲੇ ਬਣੇ ਹੋ ਨਾਥ ਤੁਲਸੀ ਮਸਤਕ ਤਬ ਝੁਕੇ ਤੁਲਸੀ ਦਾ ਸੀਸ ਉਦੋਂ ਝੁਕੇਗਾ ਜਿਹੜੀ ਇੱਕ ਚੀਜ਼ ਤੁਹਾਡੇ ਨਾਲ ਨਹੀਂ ਜਦੋਂ ਉਹ ਤੁਹਾਡੇ ਮੋਢੇ ਤੇ ਆ ਗਈ ਕਿਹੜੀ ਕਹਿ ਲੱਗੇ ਮੇਰਾ ਕ੍ਰਿਸ਼ਨ ਸ਼ਸਤਰਧਾਰੀ ਹੈ ਉਹਦੇ ਮੋਢੇ ਤੇ ਕਮਾਨ ਵੀ ਟੰਗੀ ਹੋਈ ਸੀ ਉਹ ਕਮਾਨ ਕਿਉਂ ਲਾ ਦਿੱਤੀ ਕਰ ਮੁਰਲੀ ਕੱਟ ਕਾਸ਼ਨੀ ਭਲੇ ਬਣੇ ਹੋ ਨਾਥ ਤੁਲਸੀ ਮਸਤਕ ਤਬ ਝੁਕੇ ਜਬ ਧਨੁਸ਼ਬਾਨ ਹੋ ਸਾਥ ਕਹਿੰਦੇ ਜਿੰਨਾ ਚਿਰ ਤੇਰੇ ਮੋਢੇ ਤੇ ਧਨੁਸ਼ਬਾਨ ਨੀ ਤੂੰ ਮੂਰਤ ਤੋਂ ਅਧੂਰਾ ਤੇਰੇ ਪਾਸ ਸ਼ਸਤਰ ਹੋਏਗਾ ਤੇ ਪੂਰਾ ਹੈ ਇਸ ਕਰਕੇ ਤੈਨੂੰ ਮੱਥਾ ਟੇਕਣਾ ਯੋਗ ਬਣੇਗਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਨੂੰ ਕਹਿ ਦਿੱਤਾ ਸਿੱਖ ਨੂੰ ਇਹ ਕਿਹਾ ਜਦੋਂ ਤੂੰ ਸਾਡੇ ਪਾਸ ਆਵੇ ਜਬ ਹਮਰੇ ਦਰਸ਼ਨ ਕੋ ਆਵੋ ਜਬ ਹਮਰੇ ਦਰਸ਼ਨ ਕੋ ਆਓ ਹੋ ਸੁਚੇਤ ਤਨ ਬਸਤਰ ਸਜਾਓ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸ਼ਸਤਰ ਬਸਤਰ ਸਜਾ ਕੇ ਗੁਰੂ ਕੀ ਹਜ਼ੂਰੀ ਵਿੱਚ ਆਉਣਾ ਤੇ ਆਪ ਜੀ ਨੇ ਰਹਿਤਨਾਮੇ ਦੇ ਅੰਦਰ ਇੱਕ ਵਾਕ ਕਿਹਾ ਬੜਾ ਸੁੰਦਰ ਫੁਰਮਾਨ ਕਰਦੇ ਕਹਿੰਦੇ ਨੇ ਕੇਸ ਤੇਰੇ ਪਾਸ ਹੋਣ ਸ਼ਸਤਰ ਤੇਰੇ ਗਲ ਵਿੱਚ ਹੋਵੇ ਤੇ ਜੇ ਤੂੰ ਆਏਗਾ ਤੇ ਤੇਰੇ ਅਸੀਂ ਦਰਸ਼ਨ ਕਰਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੇ ਤੂੰ ਖਾਲਸਾ ਬਣ ਕੇ ਆਏਗਾ ਤੇਰੇ ਦਰਸ਼ਨ ਅਸੀਂ ਕਰਾਂਗੇ ਜੇ ਕੱਲੇ ਕੇਸ ਨੇ ਜਾਂ ਕੇਸ ਵੀ ਨੀ ਤੇ ਸ਼ਸਤਰ ਵੀ ਪਾਸ ਨੀ ਇਹੀ ਮੋਰ ਆਗਿਆ ਸੁਣੋ ਹੇ ਪਿਆਰੇ ਬਿਨਾਂ ਕੇਸ ਤੇਗਨ ਨਾ ਦੇਵੋ ਦਿਦਾਰੇ ਬਿਨਾਂ ਕੇਸ ਤੇ ਬਿਨਾਂ ਤੇਗ ਤੋਂ ਦਿਦਾਰੇ ਨਹੀਂ ਦੇਣੇ ਅੱਜ ਇਸ ਅਸਥਾਨ ਨੂੰ ਇੱਕ ਸਾਲ ਹੋਣ ਲੱਗਾ ਇਸ ਅਸਥਾਨ ਨੂੰ ਤੇ ਆਪਾਂ ਇਸ ਦੀ ਓਪਨਿੰਗ ਦਾ ਨਵਾਂ ਸਾਲ ਜਿਹੜਾ ਹੈ ਪਹਿਲਾ ਸਾਲ ਮਨਾ ਰਹੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਹਰਿਮੰਦਰ ਸਾਹਿਬ ਲਿਖਿਆ ਜਦੋਂ ਆਪ ਜੀ ਨੇ ਹਰਿਮੰਦਰ ਸਾਹਿਬ ਦੀ ਉਸਾਰੀ ਕੀਤੀ ਸਰੋਵਰ ਬਣਾਇਆ ਸਰੋਵਰ ਬਣਾ ਕੇ ਤੇ ਵਿੱਚ ਹਰਿਮੰਦਰ ਸਾਹਿਬ ਨੂੰ ਖੜਾ ਕਰ ਦਿੱਤਾ ਇੱਕ ਬਿਲਡਿੰਗ ਨੂੰ ਤੇ ਜਲ ਛੱਡਿਆ ਜਲ ਛੱਡਣ ਤੋਂ ਬਾਅਦ ਸਿੱਖ ਆ ਕੇ ਕਹਿਣ ਲੱਗੇ ਮਹਾਰਾਜ ਬੜੀ ਸੋਹਣੀ ਇਮਾਰਤ ਬਣੀ ਬੜੀ ਸੋਹਣੀ ਬਿਲਡਿੰਗ ਬਣੀ ਬੜਾ ਸੋਹਣਾ ਹਰਿਮੰਦਰ ਨਜ਼ਰ ਆਉਂਦਾ ਕਹਿੰਦੇ ਇਹੋ ਲੱਗਦਾ ਜਿਵੇਂ ਸਮੁੰਦਰ ਦੇ ਅੰਦਰ ਬੇੜਾ
ਦੂਰੋਂ ਵੇਖੀਏ ਨਾ ਅੰਮ੍ਰਿਤ ਵੇਲੇ ਕਿਤੇ ਦਰਸ਼ਨ ਕਰੋ ਜਾਂ ਸ਼ਾਮ ਨੂੰ ਦਰਸ਼ਨ ਕਰਦੇ ਹੋ ਉਹ ਪਿਛਲਾ ਪਾਸਾ ਜਾ ਕੇ ਤਿੱਖਾ ਹਰ ਕੀ ਪੌੜੀ ਵਾਲਾ ਉਹ ਜਿਵੇਂ ਬੇੜੀ ਦਾ ਅਗਲਾ ਪਾਸਾ ਹੁੰਦਾ ਇਸ ਤਰ੍ਹਾਂ ਵਾਕਿਆ ਹੀ ਭੌਜਲ ਸੰਸਾਰ ਹੈ ਭੌਜਲ ਸੰਸਾਰ ਦੇ ਅੰਦਰ ਗੁਰੂ ਹੀ ਇੱਕ ਜਹਾਜ਼ ਹੈ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਬਿਲਕੁਲ ਸਮਝ ਗਏ ਹੋ ਇਹ ਸਰੋਵਰ ਜਿਹੜਾ ਹੈ ਇਸ ਨੂੰ ਬਣਾਇਆ ਸਮੁੰਦਰ ਸੰਸਾਰ ਸਮੁੰਦਰ ਹੈ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰਲੇ ਬਾਪ ਬੀਠਲਾ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਹਰਿਮੰਦਰ ਸਾਹਿਬ ਬਿਲਕੁਲ ਇੱਕ ਬੇੜੇ ਦੀ ਨਿਆਈ ਹੈ ਤੇ ਸੱਚੇ ਪਾਤਸ਼ਾਹ ਜੇ ਬੇੜੇ ਦੀ ਨਿਆਈ ਹੈ ਸਮੁੰਦਰ ਦੀ ਜਹਾਜ਼ ਦੀ ਤਰ੍ਹਾਂ ਤੇ ਫਿਰ ਇਸ ਜਹਾਜ਼ ਨੂੰ ਚਲਾਏਗਾ ਕਿਹੜਾ ਹਰਿਮੰਦਰ ਸਾਹਿਬ ਜੇ ਜਹਾਜ਼ ਹੈ ਬੇੜਾ ਹੈ ਬੇੜੇ ਨੂੰ ਚਲਾਏਗਾ ਕਿਹੜਾ ਬੇੜੇ ਦਾ ਮਲਾਹ ਕਿਹੜਾ ਹੋਏਗਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਲਾਹ ਵੀ ਪੂਰਾ ਹੋਏਗਾ ਜਹਾਜ਼ ਪੂਰਾ ਸਮੁੰਦਰ ਪੂਰਾ ਸਮੁੰਦਰ ਦੇ ਤਲ ਤੇ ਜਹਾਜ਼ ਰਚਿਆ ਗਿਆ ਜਹਾਜ਼ ਨੂੰ ਚਲਾਉਣ ਵਾਲਾ ਵੀ ਪੂਰਾ ਹੋਏਗਾ ਇੱਥੇ ਦੇਹ ਦੀ ਪੂਜਾ ਨਹੀਂ ਹੋਏਗੀ ਚਲਾਉਣ ਵਾਲਾ ਕੌਣ ਹੈ ਕਹਿਣ ਲੱਗੇ ਚਲਾਉਣ ਵਾਲਾ ਪੂਰਾ ਨਿਰੰਕਾਰ ਪਰਮਾਤਮਾ ਆਪ ਸ਼ਬਦ ਦੇ ਰੂਪ ਦੇ ਅੰਦਰ ਆ ਕੇ ਪ੍ਰਕਾਸ਼ਮਾਨ ਹੋਏਗਾ ਆਪ ਜੀ ਨੇ ਅੱਜ ਦੇ ਦਿਨ ਕੱਲ ਦੇ ਦਿਨ 1 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਕਰਕੇ 1604 ਨੂੰ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਹਰਿਮੰਦਰ ਸਾਹਿਬ ਦੇ ਅੰਦਰ ਹਰੀ ਕੇ ਮੰਦਿਰ ਦੇ ਅੰਦਰ ਹਰੀ ਦੀ ਮੂਰਤ ਸਥਾਪਿਤ ਕਰ ਦਿੱਤੀ ਜੋ ਜਿਉਂਦੀ ਜਾਗਦੀ ਸ਼ਬਦਾ ਅਵਤਾਰ ਹੈ ਸਤਿਗੁਰੂ ਕਹਿਣ ਲੱਗੇ ਅੰਮ੍ਰਿਤ ਵੇਲੇ ਜਦੋਂ ਆਵਾਜ਼ ਨਿਕਲੇਗੀ ਨਾ ਹਰਿਮੰਦਰ ਸਾਹਿਬ ਚੋਂ ਸਾਰਾ ਸੰਸਾਰ ਇਸ ਆਵਾਜ਼ ਨੂੰ ਸੁਣੇਗਾ ਜਿਹਨਾਂ ਜਿਹਨਾਂ ਦੇ ਕੰਨਾਂ ਵਿੱਚ ਇਹ ਆਵਾਜ਼ ਪਏਗੀ ਹੁਕਮਨਾਮੇ ਦੀ ਹੁਕਮਨਾਮਾ ਜੀਵਨ ਦੀ ਡਾਇਰੈਕਸ਼ਨ ਦੇਗਾ ਕਿਵੇਂ ਚੱਲਣਾ ਹੈ ਆਪਣੇ ਜੀਵਨ ਨੂੰ ਕਿਵੇਂ ਚਲਾਉਣਾ ਹੈ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਜੇ ਹੁਕਮ ਦੇ ਉੱਪਰ ਚੱਲਾਂਗੇ ਤਾਂ ਜੀਵਨ ਜਿਹੜਾ ਹੈ ਜੀਵਨ ਮੁਕਤ ਹੋ ਜਾਵਾਂਗੇ ਅੱਜ ਇਸ ਜਗ੍ਹਾ ਨੂੰ ਜਿਸ ਜਗ੍ਹਾ ਤੇ ਆਪ ਬੈਠੇ ਹੋ ਪ੍ਰਬੰਧਕ ਸਹਿਬਾਨਾਂ ਨੇ ਬੜੇ ਉਦਮ ਨਾਲ ਕਮਾਲ ਦੀ ਬਿਲਡਿੰਗ ਬਣਾਈ ਹੈ ਵੇਖਣ ਵਾਲੀ ਆ ਬਿਲਡਿੰਗ ਵੇਖਣ ਵਾਲੀ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਲਿਖ ਦਿੱਤਾ ਨਿਰੰਕਾਰ ਤੂੰ ਐਸਾ ਸੰਸਾਰ ਬਣਾਇਆ ਕਿ ਥਮਲਿਆਂ ਤੋਂ ਬਗੈਰ ਆਕਾਸ਼ ਬਣਾਤਾ ਥਮਲਿਆਂ ਤੋਂ ਬਗੈਰ ਬਿਨ ਥੰਮਾ ਗਗਨ ਰਹਾਇਆ ਆਕਾਸ਼ ਦੇ ਥੱਲੇ ਕੋਈ ਬੀਮ ਨਹੀਂ ਕੋਈ ਸਪੋਰਟ ਨਹੀਂ ਬਣਾ ਦਿੱਤਾ ਆ ਅਸਥਾਨ ਵੀ ਵੇਖੀਦਾ ਹੈ ਨਹੀਂ ਤੇ ਆ ਕੈਸੀ ਟੈਕਨੀਕ ਦੇ ਨਾਲ ਬਣਿਆ ਕਮਾਲ ਦਾ ਭਾਈ ਇਹਦੇ ਥੱਲੇ ਕੋਈ ਥਮਲਾ ਨਹੀਂ ਚਾਰ ਚ ਫਿਰ ਇਹ ਦੁਆਰਾ ਹਨ ਦੁਆਰਾਂ ਦੇ ਉੱਪਰ ਇਹ ਅਸਥਾਨ ਬਣਾਇਆ ਗਿਆ ਇਹ ਇੱਕ ਆਪਣੀ ਨਿਰਾਲੀ ਦਿੱਖ ਹੈ ਜਿਹੜੀ ਸਾਧ ਸੰਗਤ ਆਪ ਜੀ ਦੀ ਹਿੰਮਤ ਦੁਆਰਾ ਆਪ ਜੀ ਦੀ ਕਿਰਪਾ ਦੁਆਰਾ ਆਪ ਜੀ ਨੇ ਇੱਕ ਇੱਕ ਪੈਸਾ 100-100 ਰੁਪਇਆ ਜਾਂ ਕਿਤਨਾ ਵੀ ਜਿਤਨਾ ਵੀ ਆਪ ਜੀ ਦਾ ਗੁਰੂ ਖਜ਼ਾਨੇ ਵਿੱਚ ਗਿਆ ਉਹ ਲੇਖੇ 'ਚ ਲੱਗਿਆ ਤੇ ਆਪ ਜੀ ਦਾ ਇਹ ਅਸਥਾਨ ਇਹ ਬਣਿਆ ਕਿ ਜਿੱਥੇ ਜਾਏ ਮਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ ਇਹ ਸੁਹਾਵਣਾ ਥਾਨ ਬਣਿਆ ਪ੍ਰਬੰਧਕ ਸਾਹਿਬਾਨਾਂ ਨੇ ਬੜਾ ਉਦਮ ਕੀਤਾ ਹੈ ਅੱਜ ਬੜਾ ਵੱਡਾ ਮੇਲਾ ਹੈ ਯੱਗ ਹੈ ਬਹੁਤ ਵੱਡਾ ਮਹਾਨ ਜੱਗ ਹੈ ਦੁਨੀਆਂ ਵੇਖਦੀ ਹੈ ਸਾਡੇ ਸਿੱਖ ਦੇ ਹਰ ਇੱਕ ਸਮਾਗਮ ਨੂੰ ਦੁਨੀਆਂ ਵੇਖਦੀ ਇਸ ਕਰਕੇ ਸਿੱਖ ਨੂੰ ਬੜੀ ਸਾਵਧਾਨੀ ਦੇ ਨਾਲ ਗੁਰੂ ਨਿਰੰਕਾਰ ਅਕਾਲ ਪੁਰਖ ਮਹਾਰਾਜ ਦੀ ਪੂਜਾ ਤੇ ਅਰਚਨਾ ਕਰਨੀ ਚਾਹੀਦੀ ਗੁਰੂ ਗ੍ਰੰਥ ਸਾਹਿਬ ਹੈ ਜਗਤ ਦਾ ਗੁਰੂ ਤੇ ਆਪਾਂ ਜਗਤ ਦਾ ਗੁਰੂ ਬਣਾ ਕੇ ਵਿਖਾਉਣਾ ਕਿ ਤੁਹਾਡਾ ਗੁਰੂ ਹੈ ਸਾਡਾ ਤਾਂ ਹੈ 15 ਭਗਤਾਂ ਦਾ ਗੁਰੂ ਹੈ 15 ਪ੍ਰਾਤਾਂ ਦਾ ਇੱਥੇ ਸਾਂਝੀ ਵਾਲਤਾ ਹੈ ਇਹ ਅਸਥਾਨ 15 ਜਿਹੜੇ ਇਲਾਕੇ ਨੇ ਨਾ ਹਿੰਦੁਸਤਾਨ ਦੇ ਅਲੱਗ ਅਲੱਗ ਵਰਨ ਦੇ ਸਾਰਿਆਂ ਦਾ ਇਹ ਸਾਂਝਾ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦੀਸੈ ਮਹਾਰਾਜ 15 ਭਗਤ 11 ਭੱਟ 6 ਗੁਰੂ 4 ਸਿੱਖ 36 ਪ੍ਰਕਾਰ ਦਾ ਥਾਲ ਬਣਾਇਆ 36 ਪ੍ਰਕਾਰ ਦਾ ਭੋਜਨ ਬਣਾ ਕੇ ਪਰੋਸ ਦਿੱਤਾ ਥਾਲ ਵਿੱਚ 3 ਵਸਤੂ ਪਈ ਹੋ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਬਸ ਅਧਾਰੋ ਜੇ ਕੋ ਖਾਵੈ ਜੇ ਕੋ ਪੁੰਛੈ ਤਿਸ ਕਾ ਹੋਏ ਉਧਾਰੋ ਇਹ 36 ਮਹਾਂਪੁਰਖਾਂ ਦੀ ਬਾਣੀ ਛੱਡਣ ਵਾਲੀ ਨਹੀਂ ਇਹ ਵਸਤ ਤਜੀ ਨਾ ਜਾਈ ਇਹ ਨਹੀਂ ਵੀ ਕੋਈ ਵਸਤੂ ਤਿਆਗ ਦਿਓ ਵੀ ਇਹ ਬਾਣੀ ਛੱਡ ਦੇਈਏ ਗੁਰੂ ਨਾਨਕ ਸਾਹਿਬ ਦੀ ਪੜ੍ਹ ਲਈਏ ਭਗਤਾਂ ਦੀ ਨਾ ਪੜ੍ਹੀਏ ਸਤਿਗੁਰੂ ਕਹਿੰਦੇ ਕੋਈ ਵਸਤੂ ਛੱਡਣ ਯੋਗ ਨਹੀਂ 36 ਦੇ 36 ਪਦਾਰਥ ਖਾਣ ਯੋਗ ਨੇ ਇਹ ਵਸਤ ਤਜੀ ਨਾ ਜਾਈ ਨਿਤ ਨਿਤ ਰੱਖ ਪਰ ਧਾਰੋ
ਇੰਨੀਆਂ ਵਸਤੂਆਂ ਸਾਡੇ ਕੋਲ ਵੈਸੇ ਹੀ ਢੇਰ ਲੱਗਾ ਪਿਆ ਤੇ ਫਿਰ ਬਾਹਰ ਭੱਜੇ ਫਿਰਨੇ ਆ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਸੋਈ ਸਰਵਰ ਢੂੰਡ ਲਓ ਜਿੱਥੋਂ ਲੱਭੀ ਵੱਥ ਛੱਪੜ ਢੂੰਡੇ ਕਿਆ ਹੋਵੇ ਚਿੱਕੜ ਡੁੱਬੇ ਹੱਥ ਚਿੱਕੜ ਵਿੱਚ ਹੱਥ ਨਾ ਮਾਰੀਏ ਸਤਿਗੁਰ ਸੱਚੇ ਪਾਤਸ਼ਾਹ ਦਾ ਸਭ ਸਰੋਵਰ ਭਰਿਆ ਪਿਆ ਇੱਥੇ ਆ ਕੇ ਚੁੱਭੇ ਲਾ ਕੇ ਸਤਿਗੁਰ ਦੇ ਦਰ ਦੇ ਉੱਪਰੋਂ ਸਾਰਾ ਕੁਝ ਲੈ ਜਾਈ ਗੁਰੂ ਸਾਰੀਆਂ ਬਰਕਤਾਂ ਦਿੰਦਾ ਝੋਲੀ ਅੜ ਕੇ ਅਸ ਇਸ ਦਰ ਦੇ ਵਿੱਚੋਂ ਮੰਗ ਕੇ ਲੈ ਜਾਓ ਜੋ ਕੁਝ ਲੈਣਾ ਜੇ ਸਤਿਗੁਰੂ ਆਪ ਦੇਣ ਵਾਲਾ ਬੈਠਾ ਪ੍ਰਤੱਖ ਗੁਰੂ ਬੈਠਾ ਤੇ ਪ੍ਰਤੱਖ ਗੁਰੂ ਕੋਲੋਂ ਮੰਗਣ ਵਾਸਤੇ ਸ਼ਰਮ ਨਹੀਂ ਕਰਨੀ ਚਾਹੀਦੀ ਮੇਰਾ ਸਮਾਂ ਸੰਪੂਰਨ ਹੋ ਰਿਹਾ ਇੱਕ ਸ਼ਬਦ ਗੁਰਮੁਖ ਵੀਰ ਜੀ ਨੇ ਪਹਿਲਾਂ ਆਉਂਦਿਆਂ ਕਿਹਾ ਕਿ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ ਇਹ ਸ਼ਬਦ ਵੀ ਆਪ ਜੀ ਨੇ ਸਮਾਪਤੀ ਤੇ ਲਾਣਾ ਇਹ ਸ਼ਬਦ ਦਾ ਤਾਤਪਰਜ ਵੀ ਕੁਝ ਐਸਾ ਹੀ ਅਰਥ ਕੁਝ ਐਸਾ ਕਿ ਜੀਵਨ ਤੇ ਆਪਣਾ ਬਤੀਤ ਹੋ ਰਿਹਾ ਪਰ ਆਪਾਂ ਨੂੰ ਨਜ਼ਰ ਨਹੀਂ ਆਉਂਦਾ ਸਤਿਗੁਰ ਕਹਿੰਦੇ ਜੇ ਰਹਿਣਾ ਨਾ ਹੀ ਐਤ ਜਗ ਤਾਂ ਕਾਇਤ ਗਾਰ ਬਹੰਡੀ ਜੇ ਇੱਥੇ ਰਹਿਣਾ ਨਹੀਂ ਤੇ ਕਿਸ ਗੱਲ ਦਾ ਹੰਕਾਰ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਜੋਬਨ ਬੀਤਦਾ ਜਾ ਰਿਹਾ ਪਰ ਰਸ ਨਹੀਂ ਆ ਰਿਹਾ ਜੀਵਨ ਦਾ ਰਸ ਨਹੀਂ ਆ ਰਿਹਾ ਜਦੋਂ ਰਸ ਨਾ ਆਵੇ ਤੇ ਫਿਰ ਉਦੋਂ ਆਪਾਂ ਬੇਚੈਨ ਹੁੰਦੇ ਹਾਂ ਬੇਚੈਨ ਹੋ ਕੇ ਦਰ ਜਗ੍ਹਾ ਜਗ੍ਹਾ ਤੇ ਜਾ ਕੇ ਠੋਕਰਾਂ ਮਾਰਦੇ ਹਾਂ ਇਹਦਾ ਮਤਲਬ ਰਸ ਨਹੀਂ ਆਇਆ ਰਸ ਲਈਏ ਸਤਿਗੁਰ ਦੇ ਦੁਆਰ ਦੇ ਉੱਪਰੋਂ ਜਦੋਂ ਰਸ ਮਿਲ ਜਾਏਗਾ ਜੀਵਨ ਦਾ ਨਸਣ ਭੱਜਣ ਥੱਕ ਜਾਣਗੇ ਮੁੱਕ ਜਾਣਗੇ ਤੇ ਸਤਿਗੁਰ ਦੇ ਦੁਆਰ ਦੇ ਵਿੱਚ ਆ ਕੇ ਆਪਣੇ ਜੀਵਨ ਨੂੰ ਮੁਕਤ ਕਰ ਲਾਂਗੇ ਗਰੀਬ ਨਵਾਜ ਪਾਤਸ਼ਾਹ ਜੀ ਪ੍ਰਮਾਨ ਕਰਦੇ ਆਓ ਇਹ ਸ਼ਬਦ ਸ਼੍ਰਵਣ ਕਰੀਏ ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ ਭਾਉ ਕਰੇ ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ ਭਾਉ ਕਰੇ ਮਨ ਕ੍ਰਿਸ਼ਨ ਨੂੰ ਚਿਤਮਨੀ ਉਸ ਚੀਜ਼ ਦੀ ਲੱਗਦੀ ਹੈ ਬਈ ਇਹ ਚਲੀ ਗਈ ਜਿਹਨੇ ਵਾਪਸ ਆ ਜਾਣਾ ਪੈਸਾ ਚਲਾ ਜਾਣਾ ਵਾਪਸ ਆ ਜਾਏਗਾ ਜ਼ਮੀਨ ਖੋਈ ਜਾਏ ਮੁੜ ਕੇ ਬਣਾ ਲਾਂਗੇ ਖਰੀਦ ਲਾਂਗੇ ਦੁਨੀਆ ਦੀ ਹਰ ਵਸਤੂ ਗਈ ਹੋਈ ਵਾਪਸ ਆ ਸਕਦੀ ਹੈ ਇੱਕ ਚੀਜ਼ ਨਹੀਂ ਆਉਂਦੀ ਇੱਕ ਚੀਜ਼ ਨਹੀਂ ਆਉਂਦੀ ਨਿੱਤ ਜੋ ਬਣ ਜਾਵੇ ਮੇਰੇ ਪਿਆਰੇ ਜਮ ਸਾ ਸਜਰੇ ਸਾਹ ਜਿਹੜਾ ਇੱਕ ਸਾਡਾ ਚਲਾ ਗਿਆ ਨਾ ਉਹ ਵਾਪਸ ਨਹੀਂ ਮਿਲ ਸਕਦਾ ਨਹੀਂ ਮਿਲ ਸਕਦਾ ਜੋਬਨ ਹਰ ਰੋਜ਼ ਜਾ ਰਿਹਾ ਤੇ ਜਿਹੜਾ ਜਾ ਰਿਹਾ ਉਹਦੇ ਵੱਲ ਤੇ ਧਿਆਨ ਨਹੀਂ ਘਾਟਾ ਦੁਨੀਆ ਦਾ ਉਹਦੇ ਵੱਲ ਸਾਡਾ ਜ਼ਿਆਦਾ ਧਿਆਨ ਜਾਂਦਾ ਧੰਨ ਗੁਰੂ ਰਾਮਦਾਸ ਮਹਾਰਾਜ ਨਿੱਤ ਜੋ ਬਣ ਜਾਵੇ ਮੇਰੇ ਪਿਆਰੇ ਸਾਸ ਹਿਰੇ ਕਮ ਸਾਸ ਹਿਰੇ ਸਾਸ ਹਿਰੇ ਪਾਪ ਮਨੀ ਸੁਹਾਗਣ ਮੇਰੇ ਪਿਆਰੇ ਪਾਪ ਮਨੀ
ਸਮੂਹ ਸਾਧ ਸੰਗਤ ਪ੍ਰਬੰਧਕ ਸਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਤਿਗੁਰ ਸਾਡਾ ਸੱਚਾ ਤੇ ਜਾਗਤਾ ਗੁਰੂ ਹੈ, ਸਤਿਗੁਰ ਜਾਗਤਾ ਹੈ ਦਿਓ, ਭੁੱਲੀ ਮਾਲਣੀ ਹੈ ਇਹੋ ਮਾਲਣ ਦੀ ਤਰ੍ਹਾਂ ਭੁੱਲੀਏ ਨਾ। ਸਤਿਗੁਰ ਜਾਗਤਾ ਹੈ ਜਾਗਤ ਮੂਰਤ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰਕੇ ਜੀਵਨ ਦੇ ਸੁੱਖ ਮਾਣੀਏ। ਹੋਈਆਂ ਭੁੱਲਾਂ ਗਲਤੀਆਂ ਮੁਆਫ਼ ਸਾਰੀ ਸਾਧ ਸੰਗਤ ਅਤੇ ਪ੍ਰਬੰਧਕ ਸਾਹਿਬਾਨਾਂ ਦਾ ਫਿਰ ਮੁੜ ਕੇ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਵਾਸ ਸਵਾਸ ਰੀਣੀ ਜੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਹਜ਼ੂਰ ਆਗੀ ਸ੍ਰੀ ਦਰਬਾਰ ਸਾਹਿਬ ਸਾਧ ਸੰਗਤ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪ੍ਰਬੰਧਕਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਸੰਗਤਾਂ ਨੂੰ ਦਰਸ਼ਨ ਦਿੱਤੇ ਹਨ। ਸਾਧ ਸੰਗਤ ਜੀ ਹੁਣ ਸਾਡੇ ਵਿੱਚ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰੀ ਪਹੁੰਚ ਚੁੱਕੇ ਹਨ, ਉਹ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ। ਸਾਧ ਸੰਗਤ ਜੀ, ਮੈਂ ਸੰਗਤਾਂ ਅੱਗੇ ਬੇਨਤੀ ਕਰਦਾ ਹਾਂ ਕਿ ਅੱਗੇ ਅੱਗੇ ਆ ਜਾਓ ਤਾਂ ਕਿ ਕੀਰਤਨ ਦਾ ਰਸ ਮਾਣਿਆ ਜਾ ਸਕੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਨਾਲ ਜਿੰਨੀ ਵੀ ਹੋਏ ਉਹ ਹਰੇਕ ਸਿੰਘ ਨੂੰ ਬਿਠਾ ਕੇ ਸਾਧ ਸੰਗਤ ਜੀ ਇਸ ਗੁਰਬਾਣੀ ਸ਼ਬਦ ਕੀਰਤਨ ਦਾ ਆਨੰਦ ਮਾਣੀਏ। ਸਾਧ ਸੰਗਤ ਜੀ, ਭਾਈ ਸਾਹਿਬ ਜੀ ਨੇ ਹੁਣੇ ਹੁਣ ਸਾਂਝ ਪਾਈ ਹੈ ਕਿ ਇਹ ਜੋ ਬਿਲਡਿੰਗ ਤਿਆਰ ਹੋਈ ਹੈ ਇਹ ਬਗੈਰ ਪਿਲਰਾਂ ਤੋਂ ਹੋਈ ਹੈ। ਸਾਧ ਸੰਗਤ ਜੀ, ਇਹ ਤੇ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦਾ ਸਦਕਾ, ਇਹ ਸਾਰੀਆਂ ਸੰਗਤਾਂ ਦਾ ਸਦਕਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀ ਰੇ ਹਮ ਥਾਪੇ। ਸਾਧ ਸੰਗਤ ਜੀ, ਅਸੀਂ ਤਾਂ ਕੁਛ ਹੈ ਹੀ ਨਹੀਂ, ਜੋ ਕੁਛ ਹੈ ਇਹ ਸਾਰੀਆਂ ਸੰਗਤਾਂ ਹਨ। ਇਹ ਬੱਚੇ ਬੱਚੇ, ਇਹ ਬਜ਼ੁਰਗ ਮਾਤਾਵਾਂ, ਇਹ ਭੈਣਾਂ, ਜਿਨ੍ਹਾਂ ਦਾ ਸਤਿਕਾਰ ਇਹ ਇੰਨਾ ਵੱਡਾ ਉਪਰਾਲਾ ਕਰਕੇ ਇਹ ਜੋ ਮਹਾਨ ਕੀਰਤਨ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਕੀਤਾ ਜਾ ਰਿਹਾ ਹੈ, ਇਹ ਸਾਰਾ ਦਾ ਸਾਰਾ ਸਾਧ ਸੰਗਤ ਜੀ, ਸਾਰੀਆਂ ਗੁਰੂ ਦੀਆਂ ਸੰਗਤਾਂ ਆਪਣੇ ਸਤਿਗੁਰੂ ਨਾਨਕ ਸਾਹਿਬ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਨੂੰ ਸਮਰਪਿਤ ਅਤੇ ਨਾਲ ਹੀ ਸਾਧ ਸੰਗਤ ਜੀ ਇਸ ਬਿਲਡਿੰਗ ਦੇ ਇੱਕ ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਸੰਗਤਾਂ ਆਪ ਮਨਾ ਰਹੀਆਂ ਹਨ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਧ ਸੰਗਤ ਜੀ ਇਵੇਂ ਹੀ ਇਹ ਗੁਰਬਾਣੀ ਕੀਰਤਨ ਸੁਣਨ ਤੋਂ ਬਾਅਦ, ਅਰਦਾਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਸਾਧ ਸੰਗਤ ਜੀ ਜਦੋਂ ਮਹਾਰਾਜ ਦੇ ਸੁਹਾਸਣ ਆਉਣੇ ਹਨ, ਸਾਰੀਆਂ ਸੰਗਤਾਂ ਨੇ ਮਹਾਰਾਜ ਦੇ ਨਾਲ ਉੱਪਰ ਸਾਧ ਸੰਗਤ ਜੀ ਸੁਹਾਸਣ ਸਾਹਿਬ ਜੀ ਦੇ ਕਮਰੇ ਵਿੱਚ ਜਾਣਾ ਹੈ। ਇਹ ਬੇਨਤੀ ਜੂ ਪ੍ਰਵਾਨ ਕਰੀ ਕਰਨੀ ਸਾਧ ਸੰਗਤ ਜੀ, ਕਿਉਂਕਿ ਅੱਜ ਸਾਰੀਆਂ ਸੰਗਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਇਹ ਜੋ ਮਹਾਨ ਕੀਰਤਨ ਦਰਬਾਰ ਗੁਰਦੁਆਰਾ ਸਾਹਿਬ ਕੀਤਾ ਜਾ ਰਿਹਾ ਹੈ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰੀ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
Hey.